सुख हो
फैलु सुबाई दर्शन परसय जन्म मरण दुख जाय वाहिगुरु साहिब जी माज महला तीजा जो सच राते दिन सच्ची लिव लागी हर नाम समल है श्री वडभागी पचै शब्द आप मिलाई सतसंगत सच गुण गावनिया लेखा पढ़िए जे लेखे विच होवै ਉਹ ਅਗੰਮ ਅਗੋਚਰ ਸ਼ਬਦ ਸੁਧ ਹੋਵੇ ਅਨ ਦਿਨ ਸੱਚ ਸ਼ਬਦ ਸਲਾਹੀ ਹੋਰ ਕੋਈ ਨ ਕੀਮਤ ਪਾਵਣਿਆ ਪੜ ਪੜ ਥਾਕੀ ਸ਼ਾਂਤ ਨਿਆਰੀ ਤ੍ਰਿਸ਼ਨਾ ਜਾਲੀ ਸ਼ੁੱਧ ਨਕਾਈ ਬਿਖ ਬਿਹਾਜੈ ਬਿਖ ਮੋਹ ਪਿਆਸੀ ਪੂੜ ਬੋਲ ਬਿਖ ਖਾਵਣਿਆ ਗੁਰ ਪ੍ਰਸਾਦੀ ਇੱਕੋ ਜਾਣਾ ਦੂਜਾ ਮਾਰ ਮਨ ਸੱਚ ਸਮਾਣਾ ਨਾਨਕ ਇੱਕੋ ਨਾਮ ਵਰਤੈ ਮਨ ਅੰਤਰ ਗੁਰ ਪ੍ਰਸਾਦੀ ਪਾਵਣਿਆ ਗੁਰ ਪ੍ਰਸਾਦੀ ਇੱਕੋ ਜਾਣਾ ਦੂਜਾ ਮਾਰ ਮਨ ਸੱਚ ਸਮਾਣਾ ਨਾਨਕ ਇੱਕੋ ਨਾਮ ਵਰਤੈ ਮਨ ਅੰਤਰ ਗੁਰ ਪ੍ਰਸਾਦੀ ਪਾਵਣਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰਭੂ ਸਰਕਾਰ ਜੋ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਗੁਰ ਜਰੂਰ ਬੈਠੇ ਗੁਰੂ ਕਾ ਖਾਲਸਾ ਸਾਧ ਸੰਗਤ ਧੰਨ ਧੰਨ ਦੇ ਜੋ ਗੁਰੂ ਵਡਭਾਗੀ ਹੋ ਜੋ ਸਤਿਗੁਰੂ ਜੀ ਦੀ ਵਾਰ ਗਾਹ ਬੈਠ ਕਰਕੇ ਪਾਤਸ਼ਾਹ ਜੀ ਦੀ ਵਾਰ ਦੀ ਕੀਰਤਨ ਸਰਵਣ ਕਰ ਰਹੇ ਸੀ ਸੇਵਾ ਨਿਭਾਰੇ ਸਨ ਸਤਿਕਾਰ ਜੋ ਭਾਈ ਸਾਹਿਬ ਭਾਈ ਪ੍ਰਜੀਤ ਸਿੰਘ ਜੀ ਅਤੇ ਉਹਨਾਂ ਦੇ ਸਾਥੀ ਹੁਣ ਸਮਾਂ ਇਸ ਪਾਵਨ ਅਨੁਸ਼ਠਾਨ ਦੀ ਮਰਿਆਦਾ ਅਨੁਸਾਰ ਚੱਲ ਰਹੇ ਲੜੀਵਾਰ ਗੁਰ ਸ਼ਬਦ ਦੀ ਵਿਚਾਰ ਕਥਾ ਦਾ ਅੱਜ ਦੀ ਕਥਾ ਦੀ ਸੇਵਾ ਨਿਭਾ ਰਹੇ ਹਨ ਪੰਥ ਦੇ ਮਹਾਨ ਵਿਦਵਾਨ ਸਤਿਕਾਰਯੋਗ ਮਾਣਯੋਗ ਸਿੰਘ ਸਾਹਿਬ ਗਿਆਨੀ ਸੁਰਜੀਤ ਸਿੰਘ ਜੀ ਹੈੱਡ ਗ੍ਰੰਥੀ ਗੁਰਦੁਆਰਾ ਬੀਰ ਸਾਹਿਬ ਸੁਲਤਾਨਪੁਰ ਲੋਧੀ ਵਾਲੇ ਆਓ ਬੜੇ ਹੀ ਪਿਆਰ ਸਤਿਕਾਰ ਸਹਿਤ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਗੁਰੂ 'ਚ ਬੈਠ ਕਰਕੇ ਸਿੰਘ ਸਾਹਿਬ ਜੀ ਪਾਸੋਂ ਪਾਵਨ ਸ਼ਬਦ ਦੀ ਵਿਚਾਰ ਕਥਾ ਸਰਵਣ ਕਰੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਕਲ ਦੁਆਰ ਕਾ ਛਾੜ
परमात्मा जरा ऐसा है वो केवल एक है इन्हें सारी सृष्टि की सृजना की क्योंकि गुरबाणी को पढ़िए तो समझ आएगी कि का पसाओ एक को कहो सृष्टि का जरा उन्हें पसारा बसते है एक हुक्म के पसरिया हो इस करके जिस तरते ने इस सृष्टि का पसारा पसरिया अपने हुक्म पसरे उस एक हुक्म जिंदगी बिताने को बिना मनुख सुखी नहीं रह सकते जो अस बाणी पढ़ते हैं गुरु नानक साहब महाराज एक गल तो सू जेहन च भी रखनी चाहिए है व्याख्या समझते हैं कि वो करता एक है एक जेहन च रखना पै दूसरी गल समझनी है कि सच्चाई हुई है कि पूरा टुटा है पर मनुख सच्चाई किवें पढ़ सकता उसके दर पर कबूल किवें चढ़ सकता है प्रवान किवें चढ़ सकता ये दो गल्लां हर वक्त किसी भी शब्द की व्याख्या होवे किसी भी वक्त होवे कोई भी इतिहास का चैप्टर पढ़ना हो दो गल्ल जेहन च रखनी जो असं फिर सच्चाई की गल करा फिर अगली रूप में गुरु साहब जी ने निर्मा करता हुक्म रजा चलो रजा हुक्म गल है असल में दाते कबूले जाने परवान चढ़ने लिए मनुख की जी मंजिल है ना मनुख ने मंजिल दर्शन गलत लै ली गलत रस्ते चल पाया इन्हें मंजिल समझ ली कि मेरा मंजिल है धन कमा धन लाइफ का एक पार्ट सी मंजिल नहीं सी जिंदगी लई किरत करनी बड़ी चंगी गल सी शरीर रिश्तपुश भी रहता है किरत करन दे नाल किरत करन दे नाल अपना पेट का गुजारा भी चलाना है वो गल गलत नहीं सी पर मंजिल नहीं है किरत धन कमाना ही मंजिल नहीं है मंजिल है कि उस परमात्मा की आत्मा ने उदे विच परमात्मा विच लीन होने परम आत्मा विच लीन होने पानी की बूंद है वो चलती है पानी की बूंद चलती है चाहे वो भाप बन के आसमान विच उड़ रही होवे चाहे वो किसी नदी विच किसी नाले विच किसी वहने विच किसी नाली विच कितने छोटे या वे थान चाहे खेत को सिंज रही हो किसी रूप में चल रही होगी उन्नी देर तक वह चलना है जिनी देर तक वो अपने असले नाल नहीं मिल जाती भाव उन्हें समुद्र में अभेद होना है जो समुद्र में अभेद नहीं जब तक हो जाती उन्नी देर तक वो सफर चलता है मनुख के जीवन का उन्नी देर तक सफर चलता है जिनी देर तक ये आत्मा परम आत्मा में लीन नहीं होती दूसरी गल एक होर समझियो अपन यह पता है कि 84 लाख जूना ने जिहड़ियां जिक्र बाणी विच भी कीता है सतगुरु जी ने कि 42 लाख धरती के उत्ते ने ते 42 लाख जीव जिहड़े ने वह पाणी विच यह एक मन्निया जांदा है कि 84 लाख जूना ने ते 84 लाख जूना का जो कोई सरदार है तो वह है मनुख 84 लाख अवर जोन मैं नहीं कहता क्योंकि बाणी कहती अवर जोन तेरी पनिहारी इस धरती मैं तेरी सिकदा की ऐ मनुख तू धरती का सरदार है ऐं कह लो कि मनुख नूं रब जी ने एक सुनहरी मौका दिता जीव नूं एक सुनहरी मौका दिता एक गोल्ड पीरियड दिता एक वक्त दिता असी कहने ना बच्चे को कई बार कहने पुत्र हुण तेरे कोल वक्त है एक तेनों मौका मिले इस मौके का पूरा पूरा लाभ उठा तरक्की कर जाएगा मंजिल ते पहुँच जाएगा जिहड़ा बच्चा ते उहदा लाभ उठा लवे उहदी मेहनत उहनूं समझ लवे ते उह सही रस्ते ते चल जावे उह मंजिल ते पहुँच जांदा है लेकिन जिहड़ा बच्चा उहनूं ना समझे फिर उह अध वाटे रह जांदा ये हालत जीव दी मनुख दी बणी है कि जो रब जी ने सुनहरी मौका दिता है गोल्ड पीरियड दिता है कि ए
जिहड़ा सानूं मनुखा जीवन है ये आत्मा ने परम आत्मा विच लीन होण दा एक अवसर बख्शिश कीता है। ते जे मनुख इहनूं भुल जावे ते इह 84 लाख दा गेट इहदा दुबारा शुरू हो जांदा है। हुण इह जिहड़ा मौका दित्ता इहदा लाहा लैणा है, ते लाहा की है? इहदा लाहा है कि उस परमात्मा दी जात विच आत्मा ने जुड़ना है। याद रखियो, कोई भी पशु पंछी जानवर मनुख तो बिना कोई भी होर जीव समुचे रूप कह लो कोई भी जीव मनुख तो बिना रब की जात विच जुड़ नहीं सकता। रब नूं गोल्ड पीरियड दिता कि उहदे विच अभेद होण दा इको एक मौका इहदे कोल है, ते उह है हुण ਇਹ ਦੇਖੀਏ ਕਿ ਮਤਾ 84 ਲੱਖ ਜੂਨਾਂ ਵਿੱਚ ਵੀ ਲੰਘ ਕੇ ਇੱਥੇ ਆਖਰੀ ਮੰਜ਼ਿਲ ਤੇ ਪਹੁੰਚਣ ਦੇ ਜੇ ਇਹਦੇ ਵਿੱਚੋਂ ਖਿਸ ਗਿਆ ਫਿਰ 84 ਦਾ ਗੇੜ ਦੁਬਾਰੇ ਸ਼ੁਰੂ ਹੋਏ। ਆਤਮਾ ਦੇ ਉੱਤੇ ਰੰਗ ਪਰਮਾਤਮਾ ਦੇ ਨਾਮ ਦਾ ਚੜ੍ਹੇਗਾ ਤੇ ਤਾਂ ਇਹ ਉਹਦੇ ਵਿੱਚ ਅਭੇਦ ਹੋਏਗਾ। ਹੁਣ ਸਵਾਲ ਇਹ ਬਣਦਾ ਹੈ ਕਿ ਆਤਮਾ ਨੇ ਪਰਮ ਆਤਮਾ ਵਿੱਚ ਲੀਨ ਕਿਵੇਂ ਹੋਣਾ, ਆਤਮਾ ਪਰਮ ਆਤਮਾ ਵਿੱਚ ਕਿਵੇਂ ਲੀਨ ਹੋਵੇ, ਕਿਵੇਂ ਅਭੇਦ ਹੋਵੇ। ਇਹ ਸਤਿਗੁਰੂ ਜੀ ਦੇ ਅੰਮ੍ਰਿਤ ਵਚਨ ਜਦੋਂ ਅਸੀਂ ਪੜ੍ਹਾਂਗੇ ਉਹਦੇ ਵਿੱਚੋਂ ਸਾਨੂੰ ਸਾਡੀ ਝੋਲੀ ਵਿੱਚ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਦਾਤ ਜਿਹੜੀ ਹੈ ਉਹ ਪੈ ਜਾਂਦੀ ਹੈ। ਸਤਿਗੁਰੂ ਜੀ ਸਾਡੀ ਝੋਲੀ ਵਿੱਚ ਜੋ ਪਾ ਕੇ ਸਾਨੂੰ ਸਮਝਾਉਂਦੇ ਹੈ, ਜੋ ਸੱਚ ਰਾਤੇ ਤਿੰਨ ਸੱਚੀ ਦੇ ਲਾਗੀ, ਕਹਿੰਦੇ ਜਿਹੜੇ ਨਾਮ ਦੇ ਰੰਗ ਵਿੱਚ ਸੱਚ, ਇੱਥੇ ਸੱਸਾ ਤੇ ਚੱਚੇ ਨੂੰ ਸਿਹਾਲੀ ਪਈ ਹੈ, ਇਹਦਾ ਮਤਲਬ ਹੈ ਸੱਚ ਦੇ ਵਿੱਚ। ਸੱਚ ਦੇ ਵਿੱਚ ਸੱਚ ਕੀ ਹੈ? ਪਰਮਾਤਮਾ, ਪਰਮਾਤਮਾ ਦਾ ਨਾਮ, ਪਰਮਾਤਮਾ ਦੀ ਯਾਦ। ਬਾਕੀ ਸੰਸਾਰ ਝੂਠ ਹੈ, ਉਹ ਕੀ ਹੈ? ਆਦ ਸੱਚ। ਸੱਚ ਕੀ ਹੈ? ਜਦੋਂ ਸ੍ਰਿਸ਼ਟੀ ਨਹੀਂ ਵੀ ਸੀ ਪਰਮਾਤਮਾ ਦੀ ਹੋਂਦ ਹਸਤੀ ਉਦੋਂ ਵੀ ਸੀ, ਜਦੋਂ ਤੋਂ ਸ੍ਰਿਸ਼ਟੀ ਬਣੀ ਜੁਗਾਦ ਸੱਚ, ਜੁਗਾਂ ਜੁਗਾਂਤਰਾਂ ਤੋਂ ਉਹਦੀ ਹੋਂਦ ਹਸਤੀ ਹੈ, ਜਦੋਂ ਸ੍ਰਿਸ਼ਟੀ ਨਹੀਂ ਸੀ ਉਦੋਂ ਵੀ ਉਹਦੀ ਹੋਂਦ ਹਸਤੀ ਸੀ, ਜਦੋਂ ਤੋਂ ਸ੍ਰਿਸ਼ਟੀ ਹੈ ਉਦੋਂ ਤੋਂ ਉਹਦੀ ਹੋਂਦ ਹਸਤੀ ਹੈ। ਹੈ ਵੀ ਸੱਚ ਹੁਣ ਵੀ ਹੈ, ਨਾਨਕ ਹੋਸੀ ਵੀ ਸੱਚ, ਸ੍ਰਿਸ਼ਟੀ ਨਹੀਂ ਵੀ ਹੋਵੇਗੀ ਉਹਦੀ ਹੋਂਦ ਹਸਤੀ ਹੋਵੇ। ਉਸ ਸੱਚ ਵਿੱਚ ਇਸਨੇ ਲੀਨ ਹੋਣਾ, ਸੱਚ ਦੇ ਰੰਗ ਵਿੱਚ ਕਿੰਨੇ ਰੰਗੇ ਹਨ। ਸਤਿਗੁਰ ਸਿੱਧੀ ਰੱਤਿਆਂ, ਜੇ ਇਸ ਸਤਿਗੁਰੂ ਦੁਆਰਾ ਆਤਮਾ ਦੇ ਉੱਤੇ ਰੰਗ ਚੜ੍ਹ ਜਾਵੇ ਤਾਂ ਕੀ ਪ੍ਰਾਪਤ ਹੁੰਦਾ? ਦਰਗਾਹ ਭਗਤ, ਦਰਗਾਹ ਵਿੱਚ ਥਾਂ ਉਸ ਨੂੰ ਨਸੀਬ ਹੋਵੇਗੀ ਜਿਹੜਾ ਸੱਚ ਦੇ ਰੰਗ ਵਿੱਚ ਰੰਗਿਆ ਜਾਏਗਾ। ਸਤਿਗੁਰੂ ਜੀ ਕਹਿੰਦੇ ਜੋ ਸੱਚ ਰਾਤੇ ਤਿੰਨ ਸੱਚੀ ਲੈਵਲ ਆ ਗਈ। ਸੰਸਾਰ ਦੇ ਲੋਕ ਬੜੀ ਲੈਵਲ ਆਉਂਦੇ, ਬੜੇ ਧਿਆਨ ਕਰਦੇ, ਬੜੀਆਂ ਮਾਲਾ ਫੇਰਦੇ, ਬੜੇ ਤਰ੍ਹਾਂ ਦੇ ਯਤਨ, ਇਹ ਜਿਹੜੇ ਆ ਇੱਕ ਤਰ੍ਹਾਂ ਦਾ ਯਤਨ ਕਹਿ ਸਕਦੇ। ਇਸੇ ਤਰ੍ਹਾਂ ਇੱਕ ਘਟਨਾ ਸੁਲਤਾਨਪੁਰ ਲੋਧੀ ਦੀ ਆਪ ਜੀ ਦੇ ਸਮਕਸ਼ ਪੇਸ਼ ਕਰਾਂ। ਸਤਿਗੁਰੂ ਨਾਨਕ ਸਾਹਿਬ ਮਹਾਰਾਜ ਜੀ ਵੇਈ ਨਦੀ ਵਿੱਚ ਡੁੱਬੀ ਲਾਉਂਦੇ ਆ, ਤੀਜੇ ਦਿਨ ਬਾਹਰ ਆਉਂਦੇ ਆ, ਤੇ ਜਦੋਂ ਇੱਕ ਦੀ ਗੱਲ ਕਰਦੇ ਨੇ ਕਿ ਪਰਮਾਤਮਾ ਇੱਕ ਹੈ, ਸਾਰਿਆਂ ਨੂੰ ਚਲਾਉਣ ਵਾਲਾ ਕ੍ਰੀਏਟਰ ਇੱਕ ਹੈ, ਕਰਤਾ ਪੁਰਖ ਇੱਕ ਹੈ, ਕਹਿੰਦੇ ਜੇ ਤੁਸੀਂ ਕਹਿੰਦੇ ਹੋ ਕਿ ਕਰਤਾ ਪੁਰਖ ਇੱਕ ਹੈ ਤੇ ਉਹਦੀ ਇਬਾਦਤ ਕਰਨੀ ਚਾਹੀਦੀ ਹੈ, ਇਹ ਵੀ ਤੁਸੀਂ ਕਹਿੰਦੇ ਹੋ, ਤੇ ਫਿਰ ਚਲੋ ਸਾਡੇ ਨਾਲ, ਕਰਤੇ ਦਾ ਘਰ ਹੈ, ਇੱਥੇ ਮਸਜਿਦ ਹੈ, ਉੱਥੇ ਚੱਲ ਕੇ ਸਾਡੇ ਨਾਲ ਨਮਾਜ਼ ਅਦਾ ਕਰੋ। ਸਤਿਗੁਰੂ ਨਾਨਕ ਸਾਹਿਬ ਮਹਾਰਾਜ ਜੀ ਚਲੇ ਗਏ। ਜਦੋਂ ਕਾਜੀ ਨੇ, ਨਵਾਬ ਨੇ ਨਮਾਜ਼ ਅਦਾ ਕੀਤੀ, ਸਤਿਗੁਰੂ ਨਾਨਕ ਸਾਹਿਬ ਮਹਾਰਾਜ ਜੀ ਖੜ੍ਹੇ ਰਹੇ, ਕਹਿੰਦੇ ਤੁਸੀਂ ਨਮਾਜ਼ ਅਦਾ ਨਹੀਂ ਕੀਤੀ, ਤੁਸੀਂ ਤੇ ਦਿਲ ਜੋੜੀ ਨਹੀਂ ਖੁਦਾ ਨਾਲ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿੰਦੇ ਭਾਈ ਲਿਵ ਤਾਂ ਤੁਸਾਂ ਵੀ ਨਹੀਂ ਜੋੜੀ, ਅਸਲ 'ਚ ਕੀ ਹੈ, ਤੁਸਾਂ ਸਰੀਰ ਤੋਂ ਇੱਕ ਤਰੀਕੇ ਵਾਲਾ ਦਿਖਾਵਾ ਬਣਾਇਆ, ਸਰੀਰਕ ਤੌਰ ਤੇ ਦਿਖਾਵਾ ਕੀਤਾ ਹੈ ਕਿ ਅਸੀਂ ਜੁੜੇ ਹਾਂ, ਜੁੜੇ ਤੁਸੀਂ ਵੀ ਨਹੀਂ। ਕਿਉਂ? ਕਹਿੰਦੇ ਕਿਉਂ ਨਹੀਂ ਜੋੜੀ? ਕਹਿੰਦੇ ਇਹ ਦੱਸੋ ਕਾਜੀ ਸਾਹਿਬ, ਜੇ ਜਦੋਂ ਤੁਸੀਂ ਨਮਾਜ਼ ਅਦਾ ਕਰਦੇ ਸੀ ਤੁਹਾਡੀ ਸੁਰਤ ਕਿੱਥੇ ਸੀ? ਲਿਵ ਲੱਗੀ ਸੀ ਖੁਦਾ ਨਾਲ, ਤੁਹਾਡੀ ਲਿਵ ਲੱਗੀ ਸੀ, ਸੱਚ ਦੇ ਨਾਲ ਲਿਵ ਲੱਗੀ ਸੀ,
गुरु नानक साहब महाराज कहते फिर यह ढौण हो जा ना, एक दिखावा हो जा ना, अंदरों सुरत की लिरता लगी नहीं सच न। कहते दसो, कहता जी मेरा पित्याम घर में घोड़ी ने बच्चा दिता से, तो खूह में ना डिग जाए, सुध उस पास चली गई। सच्ची गल है कि सच्चे नाल अंदरों खुदा नाल लिव नहीं रहे। कह लगे फिर इदा दसो, तुसी नवाब साहब नाल नवाज अदा कर लेंगे, उन्होंने तो सुध जुड़ी सी। गुरु नानक साहब महाराज जगत दिलाते थे तार महार कर कट के अंतर की जानत जानन हार प्रभु प्रवीण। कह लगे भाई उन्होंने भी पूछ लो। कहते जी नवाब साहब कहते जी झूठता मैं भी नहीं बोलांगा, मेरी भी सुरत काबुल घोड़े खरीदी सी, लिव तो मेरी भी नहीं सी लगी शरीरक तौर पर, फिजिकली तौर पर कई बार असं हाजिर होंगे हैं पर सुरत करके आत्मा करके गैर हाजिर होंगे। एक होर इतिहास में घटना होती है। एक दिन धन गुरु गोबिंद सिंह साहब महाराज जी ने सिख संगतां नूं हुकम किया कि कल कोई सिख ना रहे जरूर सारे हर हालत दरबार में पहुंचो, दीवान में हाजरी जरूरी बननी है, जिहड़ा सिख ना आया वह गैर हाजिर मनिया जाएगा। कुछ सिख पहुंच गया अमृत वेले मीह चखना, कुछ रह गए, जिहड़े रह गए उन्होंने मन में कि असी गैर हाजिर हो गए, गुरु को सुरत लिव गुरु न लगी है, पर जेडे हाजिर हो संबंध में वो कहते सी हाजिर हो गए। उस सुरत करके घर च भी जो घर के काम रह जाए सुरत कितने होर तो सतगुरु सचे पातशाह जी ने वचन किया, कहते हाजिर गैर हाजिर गैर हाजिर हाजिर। कई बार इस तरह भी होता है कि शरीरक तौर पर तो असं हाजिर होंगे हैं पर मन करके सुरत करके लिव करके असं गैर हाजिर होंगे। लिव कितने होर, लिव की हालत तो इन्नी मंदी हो गई कि तीन मिनट की अरदास है तो अरदास भाई जी की पढ़ के कुछ पता नहीं लगता। शुरू जो तू ठाकुर तुम पे अरदास करते हो ना, उदो उठ के खड़े हो गए हाथ जोड़ लिया, तो यही नहीं पता कि अरदास के पहले बंद गुर इतिहास पढ़िया गया है, दूजे तीजे बंद सिख इतिहास आया है, तो चौथे बंद तख्त तो गुरद्वारा साहबान की पंजा तख्त तो गुरद्वारा साहबान का जिक्र हो गया है। ये भी नहीं पता कि जोड़ा इस तो पंजवा तो छिवा बंद वो सारिया मंगा मंगते हैं। अखीर से भाई जी ने जो समाप्ति की कहते भाई जी तुम तो सारिया मंग मंगी नहीं, जो कि दो बंद पुरखिया ने पहले ही मंगा दे दिए हुए कसर रही नहीं, तो वेखियो कि गौर न जो सासी अरदास हाजिर होइए उदो लिव इतिहास कभी वो जुड़ के चंद रूहां की जाती होगी। मैं सारा नहीं कहता पर बहुतात शरीर करके अरदास खड़े होंगे, पता उदो लगता जो नानक नाम चढ़ती कला तेरी पाने सरबता पड़ा दूजिया वाल वेख के मत्था ही टेक दें। सुरत इतिहास लिव नहीं गल गल कर रहे थे लिव। सतगुरु जी ने जिक्र किया जो सच रहते जिहड़े मनुख सच दे नाल जुड़ जाते हैं रंगे जाते हैं ते तिन सच्ची लिव लागी। ये उन्होंने ही कृपा होंगी जिन्हों की लिव आत्मा अंतशकरण परमात्मा की याद वस जाती है। परमात्मा की याद कित्थे वसदी है ये गल गुरु ने दसी है। होमे नाम गुरु मेरे वास एक छाए जिथे होमे होगी उत्थे परमात्मा की याद नहीं होगी। याद रखियो जिथे होमे ते बहुतात जिन्हें कलेष झगड़े हो रहे कह देव कि जेडे धार्मिक तौर पर भी हो रहे उत्थे भी कई बार होमे ही चल द्वैष चलती है दुविधा चलती है। सो सतगुरु सच्चे पातशाह जी ने समझाउण दा जतन कीता कहिंदे जो सच राते तिन सच्ची लिव लागी हर नाम संभाले वो नाम की संभाल करते हैं कि लाल रंग जिसको लगा तिसके वटपागा जड़ा वड्या पागा मैला कदे ना हो। लाल रंग तो भाव वो गूढ़ा रंग है, न
नाम का रंग आत्मा के उत्ते जो चढ़ जाता है फिर झूठ का रंग नहीं चढ़ता, क्योंकि नाम का रंग सच का रंग है। उस रसना उत्ते झूठ नहीं आ सकता, उस मनुख को ठगी छाल कपट हेराफेरी नहीं हो सकती जिसकी आत्मा के उत्ते परमात्मा के नाम का रंग चढ़ गया। वह वड्डे भागा वाला बन गया, वड्डे भागा की निशानी है परमात्मा के नाम के रंग में रंगे जाना। जिन्होंने उसकी संभालना की फिर वह संभालते ने कि यह हम खजाना लगा, कीमती खजाना है ना, सब तो कीमती खजाना परमात्मा के नाम का है। गुर का शब्द रतन है, यह रतन है ना, हीरे चित जो ये हीरे वर्गा कीमती, हीरे तो भी कीमती है, हीरे की वैल्यू कोई होगी, इतने अनमोल है जिसका कोई मुल नहीं पाया जा सकता। वह जो परमात्मा का नाम जिन्होंने संभाल की तो मनुख वड्डिया भागा वाले हैं। पर कौन कोटन में कौ नारायण जी चीत जिन्हों की आत्मा परमात्मा के रंग में चंगी है वह फिर गिणती दिया चंद रूहानी। सतगुरु जी कहते हर नाम संभाले सेवट भागी, वह वड्डिया भागा वाले ने जिन्होंने नाम की संभालना की है। सच्चे शब्द आप मिलाए सत संगत सच गुण गावणिया, सच्चा शब्द इत्थे दद्दे नूं सियाई है, जिसका मतलब है शब्द दे द्वारा शब्द दे राही एक करण कारक रूप में है। याद रखो गुरबाणी के विच सतगुरु जी ने बड़िया बरीकी के नाल सानू हदायत इशारे हर थान तो कितने भी कपला अर्थ कर लगिया ना खा जाइए। असी हुण आपां मूल मंत्र पढ़ते हैं तो मूल मंत्र के अंदर सत नाम पत्ते नूं सियारी भी मिलती है, अकाल मूर्त पत्ते नूं सियारी भी मिलती है, गुर प्रसाद दद्दे नूं सियारी भी मिलती है। याद रखो जदों मूर्त के तत्ते सियारी होगी उचारण मूर्त होगा, पर जो तत्ते सियारी नहीं होगी उचारण मूर्त होता है, जिसका मतलब समझ आता है। हुण जदों मूर्त तत्ते सियारी मतलब है स्त्रीवाचक है, भावें असं उचारण नहीं लेंगे नहीं आती, पर अर्थ स्त्रीवाचक है। एक तो फिर समझा तो जी गुर प्रसाद वाली दद्दे सियारी वो करण कारक है, जिसका मतलब है गुरु की कृपा द्वारा। इस तरह इतने शब्द के दद्दे सियारी लगी है, सच्चे शब्द सच्चे दे परमात्मा के शब्द गुरु के शब्द द्वारा आप मिलाए, परमात्मा ने आप मेल मिला दिता जोड़ दिता आ वक्त बख्श दिता आप जी को गुरु की गोद में सच्चे दे नाल मिलन दा गुरु के शब्द द्वारा मिला दिता। इस शब्द द्वारा कितना मिले जाते सत संगत, सतगुरु जी की कहते सच गुण गावने सच्ची संगत में आ गए। सच्ची संगत क्यों कहते, सत संगत कैसी जानी है जिथे एक नाम विखाणिया जिथे आत्मा ते परमात्मा के मिलाप की गल हो, जिथे आत्मा परम आत्मा में लीन होने की गल हो, जिथे आत्मा का परमात्मा नाल मिलाप हो रहा हो सच्ची संगत कहा जाता है, जिथे चुगली ते निंदा हो माफी मंगा कह नहीं दिल करता। मैं बेनती करता गुरु चरणां च ते गुरु के सिखां च कई बार गुरु की गोद में बैठ के भी चुगली निंदे ही लगी होंगी भाई। गुरु की गोद में बैठ के इस सच्चे गुरु की गोद में बैठ के सच्चे की सिफत सलाह करनी है, सच्चे की वडियाई करनी है, आत्मा परमात्मा में लीन हो यही गल करनी है। सतगुरु सच्चे पातशाह जी साड़ी झोली में पाया सत संगत जी है ना, एक वड्डा सरोवर मनिया है सत संगत का, एडा वड्डा लाभ दसिया है। आप जी कभी उच्चियां पहाड़ियां ते गए होंगे, उच्चियां पहाड़ियां ते सुगंधीदार बूटियां की घा संगत कर लवे तो घा चो सुगंधी आने लग जाती, इन्ना असर करता है। गुरबाणी में सतगुरु जी ने भगत साहब ने भगत कबीर जी ने बड़ा प्यारा वचन किया, कहते जे किते कुछ पौधे चंदन के पौधे की संगत कर लैन तो उन्होंने सारे खुशबू आने लग जाती है।
ਮਨੁੱਖ ਭੁਲੇਖਾ ਕਰਦਾ ਕਈ ਵਾਰ ਈਵਨ ਜਦ ਕੌੜੇ ਤੋਂ ਕੌੜਾ ਨਿੰਮ ਦਾ ਪੌਦਾ ਹੁੰਦੇ ਆ ਉਹਦੇ ਚੋਂ ਵੀ ਚੰਦਨ ਦੀ ਖੁਸ਼ਬੂ ਆਉਣ ਲੱਗ ਜਾਂਦੀ ਜੇ ਕਿਤੇ ਚੰਦਨ ਦੇ ਪੌਦੇ ਦੀ ਸੰਗਤ ਕਰ ਲਵੇ। ਇਹ ਅਸਰ ਹੈ ਸੰਗਤ ਦਾ। ਸਤਿਗੁਰੂ ਜੀ ਦੀ ਬਾਣੀ ਅੰਦਰ ਬਚਨ ਹੈ, ਕਬੀਰ ਚੰਦਨ ਕਾ ਦਰਵਾ ਭਲਾ ਬੇੜਿਓ ਢਾਕ ਪਲਾਸ, ਹੋਏ ਵੀ ਚੰਦਨ ਹੋਏ ਰਹੇ ਵਸੇ ਜੋ ਚੰਦਨ ਪਾਸ। ਚੰਦਨ ਦੇ ਕੋਲ ਰਹਿਣ ਵਾਲੇ ਸਾਰੇ ਪੌਦੇ ਚੰਦਨ ਵਰਗੇ ਹੋ ਜਾਂਦੇ, ਸੁਗੰਧੀਦਾਰ ਹੋ ਜਾਂਦੇ। ਇੱਥੇ ਤੇ ਪਸ਼ੂ ਵੀ ਬਦਲ ਜਾਂਦੇ ਨੇ, ਪੰਛੀ ਵੀ ਬਦਲ ਜਾਂਦੇ ਨੇ, ਜਾਨਵਰ ਵੀ ਬਦਲ ਜਾਂਦੇ ਨੇ। ਹੁਣ ਜੇ ਕਿਤੇ ਜਾਨਵਰਾਂ ਦੀ ਦੁਨੀਆਂ ਵਿੱਚ ਝਾਤ ਮਾਰ ਗਈ ਨਾ, ਤੇ ਇੱਕ ਉਦਾਹਰਣ ਬੜੀ ਸਾਡੀਆਂ ਅੱਖਾਂ ਦੇ ਸਾਹਮਣੇ, ਜਾਨਵਰਾਂ ਵਿੱਚੋਂ ਸਭ ਤੋਂ ਗੁਸੈਲ ਸੁਭਾਅ ਦਾ ਜਾਨਵਰ ਸ਼ੇਰ ਨੂੰ ਮੰਨੇ, ਪਰ ਜੇ ਕਿਤੇ ਸ਼ੇਰ ਨੂੰ ਸੰਗਤ ਮਨੁੱਖਾਂ ਦੀ ਮਿਲ ਜਾਵੇ ਤੇ ਉਹਦਾ ਵੀ ਜੀਵਨ ਬਦਲ ਜਾਂਦਾ, ਜੇ ਉਹ ਵੀ ਸਰਕਸਾਂ ਵਿੱਚ ਤਮਾਸ਼ੇ ਕਰਦਾ ਨਜ਼ਰੀ ਪੈ ਜਾਂਦਾ ਹੈ। ਇਹਨਾਂ ਸੰਗਤ ਦਾ ਅਸਰ ਹੁੰਦਾ ਹੈ। ਇੱਕ ਕਿਸੇ ਅਦੀਬ ਨੇ ਬੜਾ ਖੂਬਸੂਰਤ ਲਿਖਿਆ, ਕਹਿੰਦਾ ਜੇ ਕਿਸੇ ਮਨੁੱਖ ਨੂੰ ਕਿਸੇ ਵੱਡੇ ਬੰਦੇ ਦੀ ਸੰਗਤ ਮਿਲ ਜਾਵੇ ਤੇ ਉਹਦੇ ਕੋਲ ਆਉਣ ਵਾਲੇ ਹੋਰ ਵੱਡਿਆਂ ਵੱਡਿਆਂ ਨਾਲ ਉਹਦੀ ਜਾਣ ਪਛਾਣ ਬਣ ਜਾਂਦੀ ਹੈ। ਇਸੇ ਤਰ੍ਹਾਂ ਕਹਿੰਦੇ ਦਰਖਤ ਦਾ ਪੌਦੇ ਦਾ ਸੁਭਾਅ ਹੈ ਅਸਮਾਨ ਵੱਲ ਨੂੰ ਵੱਧਦਾ, ਵੇਲ ਦਾ ਸੁਭਾਅ ਧਰਤੀ ਤੇ ਵੱਧਦੀ ਹੈ, ਪਰ ਜੇ ਵੇਲ ਨੂੰ ਸੰਗਤ ਉਸ ਦਰਖਤ ਦੀ ਮਿਲ ਜਾਵੇ ਤੇ ਉਹ ਵੀ ਅਸਮਾਨ ਵੱਲ ਉਨੀ ਉੱਚੀ ਚਲੀ ਜਾਂਦੀ ਹੈ ਜਿੰਨਾ ਉੱਚਾ ਦਰਖਤ ਗਿਆ ਹੋਵੇ। ਅਦੀਬ ਦੇ ਬਚਨ ਨੇ ਉਹ ਲਿਖਦਾ ਹੈ, ਕਹਿੰਦਾ ਬੈਠੀਏ ਪਾਸ ਵਟਨ ਕੇ ਹੋਤ ਵਟਨ ਸਿਉ ਮੇਲ, ਸਭੀ ਜਾਨਤ ਵਡਤ ਹੈ ਬਿਰਖ ਬਰਾਬਰ ਵੇਲ। ਜਿਵੇਂ ਦਰਖਤ ਦੇ ਬਰਾਬਰ ਉਹ ਅਸਮਾਨ ਵਿੱਚ ਉਨੀ ਉੱਚੀ ਵੇਲ ਚਲੀ ਜਾਂਦੀ ਹੈ। ਮਨੁੱਖ ਦੇ ਜਿਹੜਾ ਮਨ ਹੈ ਨਾ, ਗੁਰਬਾਣੀ ਕਹਿੰਦੀ ਇਹ ਇੱਕ ਪੰਛੀ ਵਰਗਾ ਹੈ, ਮਨੁੱਖ ਦਾ ਮਨ ਇੱਕ ਪੰਛੀ ਵਰਗਾ ਹੈ, ਇਹਨੂੰ ਜਿਹੋ ਜਿਹੀ ਸੰਗਤ ਮਿਲੇ ਇਹ ਉਸੇ ਤਰ੍ਹਾਂ ਦਾ ਢੰਗ ਹੁੰਦਾ ਹੈ। ਕਬੀਰ ਮਨ ਪੰਖੀ ਭਇਓ ਓਡੇ ਉੱਡਦਾ ਹੈ ਦਿਸ ਜਾਏ। ਮਨੁੱਖ ਦਾ ਮਨ ਪੰਛੀ ਵਰਗਾ ਹੈ ਤੇ ਜਿਵੇਂ ਪੰਛੀ ਦਸਾਂ ਦਿਸ਼ਾਵਾਂ 'ਚ ਉਡਾਰੀਆਂ ਮਾਰਦਾ ਹੈ, ਇਹ ਵੀ ਇਸੇ ਤਰ੍ਹਾਂ ਕਰਦਾ ਹੈ। ਕਦੀ ਕਿਸੇ ਪਦਾਰਥ ਪਿੱਛੇ ਦੌੜ ਪਿਆ, ਕਦੀ ਕਿਸੇ ਦੇ ਪਿੱਛੇ ਦੌੜ ਪਿਆ, ਕਦੀ ਕਿਸੇ ਪਾਸੇ ਦੌੜ ਚਲੇ ਗਿਆ। ਜੋ ਜੈਸੀ ਸੰਗਤ ਮਿਲਾਏ ਸੋ ਤੈ ਸੋ ਹੀ ਫਲ ਖਾਏ, ਜਿਹੋ ਜੀ ਇਹਨੂੰ ਸੰਗਤ ਮਿਲ ਜਾਵੇ ਇਹ ਉਸੇ ਤਰ੍ਹਾਂ ਦੇ ਫਲ ਪ੍ਰਾਪਤ ਕਰਦਾ ਹੈ। ਜੇ ਚੰਗੀ ਸੰਗਤ ਮਿਲ ਜਾਵੇ ਮਨੁੱਖ ਮਹਾਨ ਬਣ ਜਾਂਦਾ ਹੈ, ਜੇ ਮਾੜੀ ਮਿਲ ਜਾਵੇ ਇਹਦਾ ਜੀਵਨ ਸਾਤਰ ਵੱਲ ਚਲਿਆ ਜਾਂਦਾ। ਆਪਾਂ ਆਪਣੇ ਚੁਗਿਰਦੇ ਵਿੱਚ ਕਈ ਉਦਾਹਰਣਾਂ ਸਾਡੇ ਸਾਹਮਣੇ ਆ ਜਾਂਦੀਆਂ ਅਕਸਰ। ਤੁਸੀਂ ਦੇਖਦੇ ਹੋ ਕਿ ਜੇ ਆਪਾਂ ਦੇਖੀਏ ਬੜੇ ਬੜੇ ਅਮੀਰ ਜ਼ਿਆਦੇ ਜਿਹੜੇ ਹੈ ਭੈੜੀ ਸੰਗਤ ਵਿੱਚ ਜਾਣ ਕਰਕੇ ਕੰਗਾਲ ਹੋ ਜਾਂਦੇ, ਪਰ ਬੜੇ ਬੜੇ ਕੰਗਾਲਾਂ ਦੇ ਪੁੱਤਰ ਅਮੀਰ ਜ਼ਿਆਦੇ ਬਣ ਜਾਂਦੇ ਸੰਗਤ ਦੀ ਬਦੌਲਤ। ਬੜੇ ਬੜੇ ਬੁਜ਼ੁਰਗਾਂ ਦੇ ਪੁੱਤਰ ਬਹਾਦਰ ਬਣ ਜਾਂਦੇ ਤੇ ਬਹਾਦਰਾਂ ਦੇ ਪੁੱਤਰ ਬੁਜ਼ੁਰਗ ਤੇ ਕਾਇਰ ਬਣ ਜਾਂਦੇ ਹੈ। ਸੰਗਤ ਦਾ ਅਸਰ ਕਿੰਨਾ ਹੁੰਦਾ। ਚੜਕੀਏ ਨੇ ਬੜਾ ਸਮਾਂ ਲਿਖਿਆ, ਕਹਿੰਦਾ ਜੇ ਕਿਤੇ ਸ਼ੇਰ ਦੇ ਘੁਰਨੇ ਵਿੱਚ ਜਾਈਏ ਤੇ ਉਹ ਤਿੱਖੀਆਂ ਨੌਂਦਰਾਂ ਨਾਲ ਤੁਹਾਨੂੰ ਪਾੜ ਦੇਵੇਗਾ, ਤਿੱਖੀਆਂ ਨੌਂਦਰਾਂ ਨਾਲ ਪਾੜ ਦੇਵੇਗਾ ਤੇ ਉਹਦੇ ਪਾੜੇ ਹੋਏ ਦਾ ਕਿੰਨਾ ਦਰਦ ਸਹਿਣ ਕਰਨਾ ਪੈਣਾ। ਪਰ ਕਹਿੰਦਾ ਸ਼ੇਰ ਦੇ ਪਾੜੇ ਹੋਏ ਨਾਲੋਂ ਜ਼ਿਆਦਾ ਭਿਆਨਕ ਦਰਦ ਹੈ ਭੈੜੀ ਸੰਗਤ ਦਾ। ਉਹ ਤੇ ਫਿਜ਼ੀਕਲੀ ਪੀੜਾ ਹੈ, ਉਹ ਆਤਮਕ ਪੀੜਾ ਹੈ, ਭੈੜੀ ਸੰਗਤ ਕਰਨ ਵਾਲੇ ਦੀ ਆਤਮਕ ਪੀੜਾ। ਉਹ 24 ਘੰਟੇ ਚੀਸਾਂ ਨਿਕਲਦੀਆਂ, ਕਹਿੰਦਾ ਹੱਥ ਵਿੱਚ ਵਿਸ਼ਵਾ ਫੜ ਲਓ ਡੰਗ ਮਾਰੇ ਨੂੰ ਤੇ ਵਿਸ਼ਵੇ ਦਾ ਡੰਗਿਆ ਹੋਇਆ ਮਨੁੱਖ ਤੜਫਦਾ ਹੈ। ਪਰ ਕਹਿੰਦਾ ਜਿਹੜਾ ਭੈੜੀ ਸੰਗਤ ਦਾ ਡੰਗਿਆ ਨਾ ਉਹ ਤੇ ਸਾਰੀ ਜ਼ਿੰਦਗੀ ਤੜਫਦਾ। ਵਿਸ਼ਵੇ ਦਾ ਡੰਗਿਆ ਹੋਇਆ ਕੁਝ ਵਕਤ ਤੜਫਦਾ ਹੈ, ਭੈੜੀ ਸੰਗਤ ਕਰਨ ਵਾਲਾ ਸਾਰੀ ਜ਼ਿੰਦਗੀ ਤੜਫਦਾ ਹੈ, ਬੇਚੈਨ ਰਹਿੰਦਾ, ਆਤਮਾ ਨੂੰ ਚੈਨ ਨਹੀਂ। ਸੋ ਸਤਿਗੁਰੂ ਜੀ ਦੇ ਅਸੀਂ
कर रहे कह रहे चनकिया ने बड़ा सोहना लिखिया कहता सप्प के मूँह च उंगल पाओ डंग मारेगा जहर चढ़ जाएगा कहता सप्प के जहर नालों भयानक जहर है भैड़ी संगत का अग में सड़ जाए मनुख वो शरीर से बॉडी से फिजिकली साड़ पैदा है पर जोड़ा मनुख भैड़ी संगत करता वो आत्मा से साड़ पैदा ਕਹਿੰਦਾ ਸਿੰਘਨ ਕੇ ਪਰ ਮੈਂ ਵਸੀਐ ਕਸੀਐ ਕਰਨਾ ਕਿਤੂ ਸੁਭਾ ਗਹਿ ਲੀਜੈ ਕਰਨ ਖਜੂਰਾ ਪ੍ਰਵੇਸ਼ ਕਰਾਇ ਕੇ ਕਹਿੰਦਾ ਕਰਨ ਖਜੂਰਾ ਪੈ ਜਾਵੇ ਨਾ ਕਰਨ ਵਿੱਚ ਸਾਰੀ ਰਾਤ ਮਨੁੱਖ ਬੇਚੈਨ ਰਹਿੰਦਾ ਹੈ ਚੈਨ ਦੀ ਨੀਂਦ ਨਹੀਂ ਸੁਣਦਾ ਪਰ ਭੈਣੇ ਸੰਗਤ ਕਰਨ ਵਾਲਾ ਸਾਰੀ ਜ਼ਿੰਦਗੀ ਚੈਨ ਦੀ ਨੀਂਦ ਨਹੀਂ ਸੁਣਦਾ ਕਰਨਾ ਵਿਸ਼ਵਾ ਗਹਿ ਲੀਜੈ ਕਰਨ ਖਜੂਰਾ ਪ੍ਰਵੇਸ਼ ਕਰਾਇ ਕੈ ਸਾਮ ਕੇ ਮੁਖ ਮੈਂ ਉਂਗਲੀ ਦੀਜੈ ਕਰਦੇ ਗਿਰੀਏ ਅੱਜ ਜੇ ਚਲੀਏ ਇਹ ਚਿੱਤ ਕਸ਼ਟ ਅਨੰਤ ਸਹੋ ਕਹਿੰਦੇ ਜਿੰਨੇ ਮਰਜ਼ੀ ਹੋਰ ਅਨੇਕਾਂ ਕਸ਼ਟ ਸਹਾਰ ਲਓ ਮੂਰਖ ਮੀਤ ਕੋਸਾ ਕਰਨਾ ਕੀਜਾ ਕਹਿੰਦਾ ਮੂਰਖ ਨੂੰ ਮਿੱਤਰ ਨਾ ਬਣਾਏ ਭਾਈ ਕਹਿੰਦੇ ਨੇ ਕਬੀਰ ਸਾਹਿਬ ਸੰਗ ਨਾ ਕੀਜੀਏ ਮੂਰਖਾਂ ਦੀ ਸੰਗਤ ਨਹੀਂ ਕਰਦੀ ਜੇ ਮਿਲ ਵੀ ਜਾਵੇ ਤਾਂ ਦੂਰੋਂ ਭੱਜ ਜਾਓ ਕਿਉਂ ਬਈ ਉਹਦੇ ਚ ਤੇ ਸਾਡੇ ਚ ਕੀ ਅੰਤਰ ਉਹਦੇ ਚ ਤੇ ਸਾਡੇ ਚ ਅੰਤਰ ਹੈ ਉਹਦੇ ਤੇ ਸਾਡੇ ਚ ਅੰਤਰ ਇਹੀ ਹੈ ਕਈ ਵਾਰ ਉਹ ਵੀ ਮਨੁੱਖ ਅਸੀਂ ਵੀ ਮਨੁੱਖ ਮਨ ਸਵਾਲ ਆਉਂਦਾ ਕਹਿੰਦੇ ਜਿਵੇਂ ਬੇਰੀ ਦੇ ਕੋਲ ਕੇਲਾ ਸੋਚੇ ਕਿ ਬੇਰੀ ਵੀ ਫਲਦਾਰ ਪੌਦਾ ਮੈਂ ਵੀ ਫਲਦਾਰ ਪੌਦਾ ਉਹਦੀ ਸੰਗਤ ਕਰ ਲਵਾਂ ਤੇ ਬੇਰੀ ਜਦੋਂ ਹਵਾ ਚ ਲਹਿਰਾਏਗੀ ਉਹਦੇ ਤਿੱਖੇ ਕੰਡੇ ਬੇਲੇ ਕੇਲੇ ਦੇ ਕੋਮਲ ਪੱਤਿਆਂ ਨੂੰ ਦੁਬਾੜ ਕਰ ਦਿੰਦੇ ਇਸ ਤਰ੍ਹਾਂ ਭੈੜੇ ਮਨੁੱਖ ਦੀ ਸੰਗਤ ਦੇ ਭੈੜੇ ਵਿਚਾਰ ਆਤਮਾ ਨੂੰ ਦੁਬਾੜ ਕਰ ਦਿੰਦੇ ਇਸ ਕਰਕੇ ਭੈੜੇ ਮਨੁੱਖ ਦੀ ਸੰਗਤ ਨਹੀਂ ਕਰਦੇ ਤਾਂ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਚੰਦਨ ਵਾਂਗ ਸਮਣਾਸ ਪਤੂ ਚੰਦਨ ਹੋਏ ਅਸਤਾਤ ਇੱਕ ਤਾਤ ਸਭ ਪਾਰ ਅਸ ਹੋਏ ਨਦੀਆਂ ਨਾਲ ਇਹ ਵਾਹਨੇ ਮਿਰਗਾ ਬਿਕੰਗ ਹੋਏ ਪਤਤ ਉਦਾਹਰਣ ਸਾਧ ਸੰਗ ਮਿਲ ਪਾਪਾ ਧੋਏ ਸਾਧ ਸੰਗਤ ਵਿੱਚ ਆ ਕੇ ਪਾਪਾਂ ਦੀ ਮੈਲ ਉਤਰ ਜਾਂਦੀ ਹੈ ਇਹ ਆਤਮਾ ਪਵਿੱਤਰ ਹੁੰਦੀ ਹੈ ਜਦੋਂ ਅਸੀਂ ਗੁਰੂ ਕੋਲ ਆਤਮਕ ਆਉਂਦੇ ਹਾਂ ਸੱਚੀ ਸੰਗਤ ਵਿੱਚ ਆਉਂਦੇ ਹਾਂ ਤੇ ਉਦੋਂ ਆਤਮਾ ਪਰਮ ਆਤਮਾ ਵਿੱਚ ਲੀਨ ਹੁੰਦੀ ਹੈ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਡੀ ਝੋਲੀ ਵਿੱਚ ਪਾਇਆ ਸੱਚਾ ਸ਼ਬਦ ਉਸ ਅਕਾਲ ਦਰਗਾਹੀ ਬਾਣੀ ਧੁਰਕੀ ਬਾਣੀ ਆਈ ਤੇ ਸਗਲੇ ਚੰਦ ਮਟਾਈ ਗੁਰੂ ਦੇ ਗੁਰ ਦਾ ਸ਼ਬਦ ਕੰਨ ਹੈ ਜਿਹੜਾ ਰਤਨ ਰੂਪੀ ਸ਼ਬਦ ਹੈ ਇਹ ਸ਼ਬਦ ਦੁਆਰਾ ਆਤਮ ਮਿਲਾਏ ਪਰਮਾਤਮਾ ਨੇ ਆਤਮ ਮਿਲਾਇਆ ਕਿਵੇਂ ਸਤ ਸੰਗਤ ਵਿੱਚ ਆ ਕਰਕੇ ਕੀ ਕੀਤਾ ਸਹਿਬ ਪਿਤਾ ਜੀ ਕਹਿੰਦੇ ਸੱਚ ਗੁਣ ਗਾਵਣਿਆ ਉਸ ਸੱਚੇ ਦੇ ਗੁਣਾਂ ਨੂੰ ਗਾ ਕਰਕੇ ਉਸ ਸੱਚੇ ਦੀ ਆਬਾਦਤ ਸਿੱਧ ਸਲਾਹ ਕਰਕੇ ਗੁਣ ਗਾ ਗਾ ਕੇ ਗੁਣਾਂ ਵਿੱਚ ਸਮਾ ਗਏ ਗੁਣਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ ਆਤਮਾ ਪਰਮ ਆਤਮਾ ਵਿੱਚ ਲੀਨ ਹੋ ਗਈ ਲੇਖਾ ਪੜ੍ਹੀਐ ਜੇ ਲੇਖੇ ਵਿੱਚ ਹੋਵੇ ਲੇਖੇ ਦਾ ਭਾਵ ਹੁੰਦਾ ਹਿਸਾਬ ਕਿਤਾਬ ਜਿਹੜਾ ਉਹ ਕਰਤਾ ਹੈ ਨਾ ਸ੍ਰਿਸ਼ਟੀ ਦਾ ਕ੍ਰੇਟਰ ਹੈ ਉਹਦਾ ਹਿਸਾਬ ਕਿਤਾਬ ਤੇ ਤਾਂ ਕਰੀਏ ਵੀ ਜੇ ਉਹਦਾ ਕੋਈ ਹਿਸਾਬ ਕਿਤਾਬ ਹੋ ਸਕਦਾ ਹੋਵੇ ਉਹਦਾ ਕੋਈ ਅੰਤ ਪਾ ਸਕਦਾ ਹੋਵੇ ਬੇਅੰਤ ਦਾ ਅੰਤ ਨਹੀਂ ਪਾਇਆ ਜਾ ਸਕਦਾ ਬੇਅੰਤ ਦੀ ਉਸ ਬੇਅੰਤਤਾ ਨੂੰ ਸਮਝਣ ਦਾ ਯਤਨ ਕਰਨਾ ਹੈ ਉਹਦੇ ਹੁਕਮ ਵਿੱਚ ਜ਼ਿੰਦਗੀ ਅਸੀਂ ਲੱਭਣ ਉਹਦਾ ਅੰਤ ਪਾਉਣ ਵਾਲੇ ਪਾਸੇ ਤੁਰਦੇ ਹਾਂ ਤੇ ਸਮਝ ਲਓ ਕਿ ਸਾਡੀ ਵੱਡੀ ਭੁੱਲ ਹੈ ਮੱਛੀ ਕਹੇ ਕਿ ਸਮੁੰਦਰ ਦਾ ਅੰਤ ਪਾਉਣਾ ਤੇ ਉਹਦੀ ਭੁੱਲ ਹੈ ਜੇ ਮੱਛੀ ਸਮੁੰਦਰ ਵਿੱਚ ਰਹਿ ਕੇ ਆਨੰਦ ਲਵੇ ਤੇ ਠੀਕ ਹੈ ਅਸੀਂ ਰੱਬ ਦੇ ਹੁਕਮ ਵਿੱਚ ਰਹਿਣਾ ਹੈ ਤੇ ਉਹਦੀ ਬੇਅੰਤਤਾ ਦਾ ਅੰਤ ਨਹੀਂ ਪਾਇਆ ਜਾ ਸਕਦਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਹੈ ਉਹਦਾ ਲੇਖਾ ਜੋਖਾ ਨਹੀਂ ਕੀਤਾ ਜਾ ਸਕਦਾ ਉਹਦਾ ਕੋਈ ਅੰਤ ਨਾ ਸੁਸਤੀ ਕਹਿਣ ਮਾਇਆ ਉਹ ਇੰਨਾ ਬੇਅੰਤ ਹੈ ਬਸ ਇਹੀ ਕਿਹਾ ਜਾ ਸਕਦਾ ਬੇਅੰਤ ਹੈ ਉਹਦਾ ਕੋਈ ਅੰਤ ਨਹੀਂ ਅੰਤ ਲੱਭਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ ਪਰ ਅਸੀਂ ਉਸ ਚੱਕਰ ਚੋਂ ਬਾਹਰ ਨਿਕਲਣਾ ਹੈ ਉਹ ਅਗਮ ਅਗੋਚਰ ਸ਼ਬਦ ਸ਼ੁੱਧ ਹੋਵੇ ਉਹ ਜਿਹੜਾ ਪਰਮਾਤਮਾ ਜਿਹਦੇ ਤੱਕ ਕਿਸੇ ਦੀ ਕੋਈ ਪਹੁੰਚ ਨਹੀਂ ਜਿਹੜਾ ਗਿਆਨ ਇੰਦਰੀਆਂ ਦੀ ਪਕੜ ਵਿੱਚ ਨਹੀਂ ਆਉਂਦਾ ਉਹ ਅਪਹੁੰਚ ਪਰਮਾਤਮਾ ਜਿਹੜਾ ਹੈ ਉਹਦੀ ਫਿਰ ਜਿਹੜੀ ਸਮਝ ਹੈ ਗੁਰੂ ਦੇ ਸ਼ਬਦ ਦੁਆਰਾ ਸ਼ਬਦ ਦੇ ਰਾਹੀਂ ਸ਼ੁੱਧ ਹੋਵੇ ਤੇ ਫਿਰ ਜਿਹੜੀ ਸੋਝੀ ਹੁੰਦੀ ਹੈ ਸਮਝ ਪੈਂਦੀ ਹੈ ਵੀ ਇਸ ਤੋਂ ਬਾਹਰ ਗੁਰੂ ਨੇ ਕਿਰਪਾ ਕੀਤੀ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਿਰਪਾ ਕਰਦੇ ਕਹਿੰਦੇ ਆਨੰਦ ਸੱਚ ਸ਼ਬਦ ਸਾਹੀ
ਹੋਰ ਕੋਈ ਨਾ ਕੀਮਤ ਪਾਵਣਿਆ ਦਿਨੇ ਰਾਤ ਸੱਚ ਦੇ ਨਾਲ ਸੱਚ ਵਿੱਚ ਸਮਾਉਣਾ ਸ਼ਬਦ ਉਹਦੀ ਸਿਫਤ ਸਲਾਹ ਲੇਕਿਨ ਕਰੀ ਜਾਵੇ ਪਰ ਕੋਈ ਦੂਜਾ ਹੋਰ ਕੋਈ ਹੈ ਕੋਈ ਦੂਜਾ ਉਹਦੀ ਬਰਾਬਰਤਾ ਕਰ ਸਕਦਾ ਹੈ ਕੋਈ ਦੂਜੀ ਕੋਈ ਸ਼ਕਤੀ ਹੈ ਪਰਮਾਤਮਾ ਦਾ ਕੋਈ ਦੂਸਰਾ ਰੂਪ ਹੈ ਨਹੀਂ ਉਹ ਕੇਵਲ ਇੱਕ ਹੈ ਉਹਦਾ ਦੂਸਰਾ ਰੂਪ ਕੋਈ ਹੈ ਹੀ ਨਹੀਂ ਦੂਸਰਾ ਕੋਈ ਸ਼ਕਤੀ ਹੈ ਹੀ ਨਹੀਂ ਕੋਈ ਦੂਸਰੀ ਉਸ ਤੋਂ ਵੱਡੀ ਸ਼ਕਤੀ ਹੀ ਉਹਦਾ ਉਹਨੂੰ ਜਾਣ ਸਕਦੀ ਹੈ ਬੁੱਝ ਸਕਦੀ ਹੈ ਉਹਦਾ ਲੇਖਾ ਕਰ ਸਕਦੀ ਦੂਸਰੀ ਸ਼ਕਤੀ ਕੋਈ ਹੈ ਨਹੀਂ ਉਹਦੀ ਹੋਂਦ ਹਸਤੀ ਆਪਣੇ ਆਪ ਸੋ ਸਤਿਗੁਰੂ ਜੀ ਸਾਹਿਬਤਾ ਜੀ ਕਹਿੰਦੇ ਇਸ ਸੰਸਾਰ ਦੇ ਅੰਦਰ ਪੜ੍ਹ ਪੜ੍ਹ ਕਰਕੇ ਸ਼ਾਂਤ ਬਣਿਆ ਹੀ ਬੜੇ ਗ੍ਰੰਥ ਪੜ੍ਹੇ ਬੜਾ ਯਤਨ ਕੀਤਾ ਬੜੇ ਵਿਦਵਾਨ ਪੁਰਸ਼ਾਂ ਨੇ ਬੜੀ ਆਪਣੀ ਵਿਦਵਤਾ ਖੋਲੀ ਅਸਲ ਚ ਕੀ ਹੈ ਕਿ ਇੱਥੇ ਵਿਦਵਤਾ ਨਹੀਂ ਬੜੇ ਬੜੇ ਗੱਡੇ ਗ੍ਰੰਥਾਂ ਦੇ ਲੱਗ ਕੇ ਬੜੇ ਬੜੇ ਗੱਡਿਆਂ ਦੇ ਗੱਡੇ ਗ੍ਰੰਥ ਪੜ੍ਹ ਕੇ ਪਰ ਅੰਦਰ ਤੇ ਹੋਮੀ ਹੈ ਨਾ ਜਿੰਨਾ ਜੇਤਾ ਪੜ੍ਹਿਆ ਜੇਤਾ ਕੜਿਆ ਪੜ੍ਹ ਪੜ੍ਹ ਕੇ ਵੀ ਕੜਿਆ ਹੀ ਸੋਝੀ ਸਮਝ ਨਹੀਂ ਆਈ ਤੇ ਜਿਹੜਾ ਸਮਰਪਿਤ ਰੂਪ ਚ ਆਇਆ ਨਾ ਕਹਿੰਦਾ ਸੱਚੇ ਪਾਤਸ਼ਾਹ ਮੈਂ ਨਹੀਂ ਕੁਛ ਕਰ ਸਕਦਾ ਮੈਂ ਨਹੀਂ ਜਾਣਦਾ ਤੁਹਾਡੀ ਮਿਹਰ ਦੀ ਸਦੀ ਹੋਈ ਨਾ ਸਰ ਤੇ ਬਖਸ਼ਿਸ਼ ਕਰੋਗੇ ਤੂੰ ਫਿਰ ਤੇ ਗੁਰੂ ਕਿਰਪਾ ਦੀ ਬਖਸ਼ਿਸ਼ ਦੀ ਛੜੀ ਸਿਰ ਤੇ ਹੱਥ ਰੱਖ ਦੋਗੇ ਫਿਰ ਤੇ ਆਪ ਜੀ ਨੂੰ ਪਤਾ ਨਾ ਕਿ ਕੂੜੇ ਵੀ ਜਿਹੜੇ ਬੋਲ ਨਹੀਂ ਪਾਉਂਦੇ ਕਹਿ ਦਿਓ ਕਿ ਸਾਡਾ ਵਿਸ਼ਵਾਸ ਗੁਰੂ ਤੋਂ ਖਿੜਕਣ ਲੱਗ ਗਿਆ ਕਹਿੰਦੇ ਗੂੜਾ ਬੋਲ ਸਕਦਾ ਗੁਰੂ ਅੰਨੇ ਨੂੰ ਦਿਖਾ ਸਕਦਾ ਗੂੰਗੇ ਨੂੰ ਬੁਲਾ ਸਕਦਾ ਹੈ ਸਮਰੱਥ ਗੁਰੂ ਇਹ ਗੱਲ ਵੱਖਰੀ ਹੈ ਕਿ ਸਾਡੀ ਭਾਵਨਾ ਸਾਡਾ ਅੰਤਸ਼ਕਰਨ ਜਿਹੜਾ ਉਹ ਤੇ ਸਮਰਪਿਤ ਰੂਪ ਚ ਆਵੇ ਨਾ ਉਹ ਤੇ ਆ ਨਹੀਂ ਰਿਹਾ ਉਹ ਤੇ ਡਗਮਗਾ ਰਿਹਾ ਸਭ ਕੁਛ ਕਰਨ ਦੇ ਸਮਰੱਥ ਹੈ ਤੇ ਫਿਰ ਅਸੀਂ ਕਿਉਂ ਕਿਉਂ ਇਸ ਰੂਪ ਵਿੱਚ ਪਏ ਗੁਰੂ ਦੇਵ ਤੇ ਵਿਸ਼ਵਾਸ ਰੱਖੀਏ ਅਟੁੱਟ ਅਕੀਦਾ ਸਤਿਗੁਰੂ ਦੀ ਕਿਰਪਾ ਕਰਨ ਸਤਿਗੁਰੂ ਪਿਤਾ ਜੀ ਕਹਿੰਦੇ ਆ ਬੜੇ ਬੜੇ ਗ੍ਰੰਥ ਪੜ੍ਹ ਕੇ ਥੱਕ ਗਏ ਪਰ ਆਤਮਾ ਨੂੰ ਸ਼ਾਂਤੀ ਨਸੀਬ ਨਹੀਂ ਹੋਈ ਆਤਮਾ ਭਟਕ ਰਹੀ ਹੈ ਆਤਮਾ ਤੋਂ ਫਿਰ ਗੁਰੂ ਦੇ ਕਿਰਪਾ ਕਰਨੀ ਸੀ ਫਿਰ ਕੀ ਕਹਿੰਦੇ ਆ ਤ੍ਰਿਸ਼ਨਾ ਜਾਲੇ ਸ਼ੁੱਧ ਨਾ ਪਾਈ ਅੰਦਰ ਤ੍ਰਿਸ਼ਨਾ ਦੀ ਅੱਗ ਬਲ ਰਹੀ ਤੇ ਤ੍ਰਿਸ਼ਨਾ ਦੀ ਅੱਗ ਉਹ ਅੱਗ ਹੈ ਜਿਹਦੇ ਵਿੱਚ ਜਿੰਨਾ ਬਾਲਣ ਪਾਓਗੇ ਨਾ ਕੋਈ ਬੰਦਾ ਕਹੇ ਅੱਗ ਦੀ ਬਾਲਣ ਪਾ ਕੇ ਉਹਨੂੰ ਰਜਾ ਦੇਵਾਂਗਾ ਇੰਨਾ ਬਾਲਣ ਪਾਵਾਂਗਾ ਪਰ ਜਿੰਨਾ ਬਾਲਣ ਪਾਓਗੇ ਉਹਦੀਆਂ ਉਹਦੀਆਂ ਲਾਟਾਂ ਉੱਚੀਆਂ ਹੁੰਦੀਆਂ ਨੇ ਤ੍ਰਿਸ਼ਨਾ ਇੱਕ ਉਹ ਅੱਗ ਹੈ ਇਹਦੇ ਵਿੱਚ ਜਿੰਨੇ ਪਦਾਰਥ ਪੈਂਦੇ ਹੋਰ ਤ੍ਰਿਸ਼ਨਾ ਉਹਦੇ ਕੀ ਬੁਝੀ ਉਹਨੇ ਹੀ ਲਾਟਾਂ ਉੱਚੀਆਂ ਹੁੰਦੀਆਂ ਉਹਨੀ ਭੁੱਖ ਹੋਰ ਵੱਧਦੀ ਹੈ ਸਤਿਗੁਰੂ ਜੀ ਕਿਰਪਾ ਕਰਕੇ ਸਮਝਾਉਂਦੇ ਆ ਤ੍ਰਿਸ਼ਨਾ ਜਾਲੇ ਤ੍ਰਿਸ਼ਨਾ ਦੇ ਅੰਦਰ ਅੰਤਸ਼ਕਰਨ ਨੂੰ ਸਾੜ ਦਿੱਤਾ ਹੈ ਤੇ ਸ਼ੁੱਧ ਕੋਈ ਨਹੀਂ ਸਮਝ ਸੂਝ ਕੋਈ ਨਹੀਂ ਬਿਖ ਬਿਹਜ ਹੈ ਬਿਖ ਮੋਹ ਪਿਆਸੇ ਪੂਰ ਗੋੜ ਬਿਖ ਕਾਵਣਿਆ ਵਣਜ ਜਿਹੜਾ ਕਰਦਾ ਨਾ ਵਪਾਰ ਉਹ ਜ਼ਹਿਰ ਦਾ ਕਰਦਾ ਬਿਖ ਬਿਹਜ ਹੈ ਵਪਾਰ ਵੀ ਜ਼ਹਿਰ ਦਾ ਤੇ ਬਿਖ ਮੋਹ ਪਿਆਸੇ ਅੰਦਰ ਜਿਹੜੀ ਪਿਆਸ ਲੱਗੀ ਹੈ ਮੋਹ ਦੀ ਉਹ ਵੀ ਮੋਹ ਰੂਪੀ ਜ਼ਹਿਰ ਦੀ ਲੱਗੀ ਹੈ ਸੱਚ ਦੀ ਤੇ ਹੈ ਨਹੀਂ ਕੂੜ ਬੋਲ ਝੂਠ ਬੋਲਦੇ ਥਾਂ ਥਾਂ ਦੇ ਉੱਤੇ ਕੀ ਹੋ ਰਿਹਾ ਹੈ ਬਿਖ ਕਾਵਣਿਆ ਤੇ ਖਾ ਕੀ ਗਏ ਉਹ ਵੀ ਜ਼ਹਿਰ ਕੰਨਾਂ ਨਾਲ ਜ਼ਹਿਰ ਖਾ ਰਹੇ ਹਾਂ ਅੱਖਾਂ ਨਾਲ ਜ਼ਹਿਰ ਖਾ ਰਹੇ ਕੰਨਾਂ ਨਾਲ ਵੀ ਜ਼ਹਿਰ ਖਾ ਰਹੇ ਜੇ ਹੁਣ ਮੂੰਹ ਨਾਲ ਵੀ ਖਾ ਰਹੇ ਭਾਵੇਂ ਪਰ ਅੱਖਾਂ ਤੇ ਕੰਨਾਂ ਨਾਲ ਜ਼ਹਿਰ ਤੇ ਬਹੁਤ ਅੰਦਰ ਜਾ ਰਿਹਾ ਚੁਗਲੀ ਹੁੰਦਿਆਂ ਬੜੀ ਚੰਗੀ ਲੱਗਦੀ ਹੈ ਅੱਖਾਂ ਦਾ ਪਰਾਇਆ ਧਨ ਤੱਕਣਾ ਬੜਾ ਚੰਗਾ ਲੱਗਦਾ ਇਹ ਜ਼ਹਿਰ ਹੀ ਖਾਣਾ ਸਤਿਗੁਰੂ ਕਹਿੰਦੇ ਇਹ ਹਾਲਤ ਹੈ ਗੁਰ ਪ੍ਰਸਾਦੀ ਇੱਕ ਹੋ ਜਾਣਾ ਕਹਿੰਦੇ ਗੁਰੂ ਦੀ ਕਿਰਪਾ ਦੁਆਰਾ ਉਸ ਇੱਕ ਨੂੰ ਕਰਤੇ ਨੂੰ ਉਹਦੇ ਚਰਨਾਂ ਵਿੱਚ ਸੁੱਤ ਨੂੰ ਰੱਖ ਲਿਆ ਜਾਣ ਲਿਆ ਸਮਝ ਆ ਗਈ ਦੂਜਾ ਮਾਰ ਮਨ ਸੱਚ ਸਮਾਣ ਹੈ ਦੂਜਾ ਭਾਵ ਅੰਦਰੋਂ ਗਵਾ ਕੇ ਤੇ ਮਨ ਨੇ ਸੱਚ ਵਿੱਚ ਸਮਾ ਜਾਣਾ ਨਾਨਕ ਇੱਕੋ ਨਾਮ ਅਮਰਤ ਹੈ ਮਨ ਅੰਤਰ ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਇੱਕੋ ਨਾਮ ਅਮਰਤ ਹੈ ਉਸ ਇੱਕ ਨਾਮ ਦੀ ਕਲਾ ਵਰਤੀ ਹੈ ਮਨ ਅੰਤਰ ਕਿੱਥੇ ਮਨ ਦੇ ਵਿੱਚ
गुर प्रसाद की पावड़िया गुरु की कृपा द्वारा उसकी प्राप्ति होती है। गुर प्रसाद चुक दिशा दो एक मिनट उपर जाने की क्षमा सारिया संत धनबाद प्रबंधक जमा का धनबाद गुरुद्वारा साहब जी की समूह मैनेजमेंट कमेटी का धनबाद गुरु के रागी सिंह का समूह ग्रंथी सिंह का हैड ग्रंथी सिंह साहब यानी बलदेव सिंह जी हैड ग्रंथी सिंह साहब यानी बचित्र सिंह जी इन्हों का बहुत बहुत धनबाद। और मेरिया पुला मेरी चोली गुरु के बचन अपने हृदय च वसा के एक अरदास मेरे वास्ते भी कर देनी है पिता जी बेशक गरीबी का राज बख्शो है पर शीश से सिखी का ताज बख्शन के विशेष तौर पर धनबाद मेरे मैं कह लवान के छोटे वीर एक प्रिंस जी जेडे अक्सर जो भी दिल्ली आना होगी कहते तो साढ़े को बहुत भावना वाल समुचा परिवार जीवन आखिर अक्सर जो दिल्ली आई जी जिन्हें को अक्सर टिकना होता है बहुत उन्होंने विशेष तौर पर धनबाद कर चुकी क्षमा बख्शो असीस आखो जी वाहू जी का खालसा वाह।